ਕੌਣ ਸਨ ਭਾਈ ਕਹਿਰ ਸਿੰਘ? ਤਾਲ ਤਖਤ ਨੂੰ ਟਹਿ ਟੇਰੀ ਕਰਨ ਵਾਲਾ ਦੁਸ਼ਮਣ 24 ਘੰਟੇ ਤੇਰੀਆਂ ਅੱਖਾਂ ਦੇ ਸਾਹਮਣੇ ਰਹਿੰਦਾ ਤੇ ਤੂੰ ਉਹਨੂੰ ਸਲੂਟ ਮਾਰੀ ਜਾਂਦਾ। ਕਿਉਂ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਮਾਰਨ ਲਈ ਕੀਤਾ ਸੀ ਮਨਾ? ਉਹ ਕਹਿੰਦਾ ਮੈਡਮ ਨੂੰ ਗਲਤ ਤੁਸੀਂ ਕਹਿ ਰਹੇ ਹੋ, ਬੇਅੰਤ ਸਿੰਘ ਅਜੇ ਵਫਾਦਾਰੀ ਦੀਆਂ ਗੱਲਾਂ ਕਰ ਰਿਹਾ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਬਾਜ ਨੇ ਭਾਈ ਸਤਵੰਤ ਅਤੇ ਬੇਅੰਤ ਨੂੰ ਅਜਿਹਾ ਕਿਹੜਾ ਸੁਨੇਹਾ ਦਿੱਤਾ ਜਿਸ ਨੇ ਲਿਖ ਦਿੱਤੇ ਇੰਦਰਾ ਗਾਂਧੀ ਦੀ ਮੌਤ ਦੇ ਵਾਰੰਟ? ਤਾਂ ਉਹ ਬਾਜ ਜਿਹੜਾ ਸੀ ਉਹ ਇਸ ਤਰ੍ਹਾਂ ਉੱਡਿਆ ਘੁੰਮਿਆ, ਭਾਈ ਬੇਅੰਤ ਸਿੰਘ ਨੇ ਗਾਰਡ ਵੇਖ ਰਹੀ ਸੀ ਹੱਥ ਉੱਪਰ ਕੀਤਾ ਉਹਦੇ ਹੱਥ ਤੇ ਬੈਠ ਕੇ, ਬਸ ਸਮਝ ਲਓ ਇੰਦਰਾ ਗਾਂਧੀ ਦੀ ਮੌਤ ਦੇ ਵਾਰੰਟ ਮਹਾਰਾਜ ਉੱਥੇ ਹੀ ਆਣ ਕੇ ਪਰਮਾਤਮਾ ਜਾਰੀ ਕਰ ਗਿਆ। ਅਤੇ ਕਿਵੇਂ ਕੌਮ ਲਈ ਸ਼ਹੀਦ ਹੋਣ ਵਾਲੇ ਸੂਰਮਿਆਂ ਦੇ ਪੁੱਤ ਲਵਾਰਸਾ ਵਾਂਗ ਰੋਲੇ ਅਤੇ ਨਸ਼ਿਆਂ ਵਿੱਚ ਫਸੇ, ਉੱਤੋਂ ਸਿੱਖ ਕੌਮ ਨੇ ਵੀ ਨਹੀਂ ਪਾਈ ਉਹਨਾਂ ਦੀ ਕਦਰ। ਟਕਸਾਲ ਹੋਵੇ ਨਾ ਹੋਵੇ, ਜਿਹੜੀ ਮਰਜ਼ੀ ਜਥੇਬੰਦੀ ਹੋਵੇ, ਮਾਨ ਹੋਵੇ, ਬਿੱਟੂ ਹੋਵੇ, ਜਿਹੜੀ ਮਰਜ਼ੀ ਜਿਹਦਾ ਮਰਜ਼ੀ ਕੋਈ ਕਿਸੇ ਜ਼ਿੰਮੇਵਾਰੀ ਨਹੀਂ ਲਈ, ਫਿਰ ਅਸੀਂ ਨਸ਼ਿਆਂ 'ਚ ਪੈ ਗਏ। ਤੁਹਾਡੇ ਪਿਤਾ ਜੀ ਨੇ ਇੰਨੀ ਬੜੀ ਸ਼ਹਾਦਤ ਦਿੱਤੀ, ਇੰਨਾ ਬੜਾ ਕਾਰਨਾਮਾ ਕੀਤਾ, ਵੀ ਤੁਹਾਨੂੰ ਕੋਈ ਪੁੱਛਣ ਨਹੀਂ ਆਇਆ? ਉੱਨੀ ਸੌ 84 ਦਾ ਉਹ ਕਾਲਾ ਦਿਨ, ਦਰਬਾਰ ਸਾਹਿਬ ਦੀ ਬੇਅਦਬੀ ਹੋਈ, ਨਾਲ ਨਾਲ ਅਕਾਲ ਤਖ਼ਤ ਵੀ ਢਹਿ ਢੇਰੀ ਕਰ ਦਿੱਤਾ ਗਿਆ। ਹਰ ਇੱਕ ਸਿੱਖ ਦੇ ਅੰਦਰ ਦਰਦ ਸੀ ਅਤੇ ਮਨ ਵਿੱਚ ਇੱਕੋ ਸਵਾਲ ਕਿ ਹੁਣ ਸਾਡੀ ਕੌਮ ਦੀ ਰੱਖਿਆ ਕੌਣ ਕਰੇਗਾ? ਸਾਡਾ ਤਾਂ ਕੋਈ ਬਾਲੀ ਵਾਰਸ ਹੀ ਨਹੀਂ ਰਿਹਾ। ਜਦ ਸਾਰੀ ਸਿੱਖ ਕੌਮ ਲਵਾਰਸਾਂ ਵਾਂਗ ਭਟਕਣ ਲੱਗੀ ਤਾਂ ਚਮਤਕਾਰ ਹੁੰਦਾ ਹੈ। ਦਿੱਲੀ ਬੰਗਲਾ ਸਾਹਿਬ ਵਿਖੇ ਲੋਕਾਂ ਨੂੰ ਇੱਕ ਬਾਜ ਦਿਖਾਈ ਦੇਣ ਲੱਗਾ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਕੌਮ ਨੂੰ ਆਪ ਸੁਨੇਹਾ ਲਾਇਆ ਹੋਵੇ ਕਿ ਹੌਸਲਾ ਨਾ ਹਾਰੋ, ਅਕਾਲ ਪੁਰਖ ਤੁਹਾਡੇ ਨਾਲ ਹੈ। ਓਪਰੇਸ਼ਨ ਬਲੂ ਸਟਾਰ ਤੋਂ ਬਾਅਦ ਸਾਡੇ ਪਿਤਾ ਜੀ ਤਾਂ ਡੇਲੀ ਬੰਗਲਾ ਸਾਹਿਬ ਜਾਂਦੇ ਸੀ ਤੇ ਉਹਨਾਂ ਨੇ ਸਾਨੂੰ ਘਰ ਆ ਕੇ ਦੱਸਿਆ ਵੀ ਅੱਜ ਗੁਰਦੁਆਰੇ ਬੰਗਲਾ ਸਾਹਿਬ ਬਾਜ ਆਇਆ, ਤੇ ਅਸੀਂ ਫਿਰ ਉਹਨਾਂ ਤੋਂ ਪੁੱਛਿਆ ਵੀ ਕਿੱਦਾਂ, ਕਹਿੰਦੇ ਉਹ ਨਿਸ਼ਾਨ ਸਾਹਿਬ ਦੇ ਕੋਲ ਬੈਠਾ ਰਿਹਾ ਉੱਥੇ, ਕਦੀ ਉੱਪਰ ਕਦੀ ਥੱਲੇ। ਲੋਕਾਂ ਵਿੱਚ ਇਹ ਬਾਜ ਵਾਲੀ ਖਬਰ ਅੱਗ ਵਾਂਗ ਫੈਲਣ ਲੱਗੀ ਅਤੇ ਸੰਗਤਾਂ ਇਸ ਬਾਜ ਨੂੰ ਦੇਖਣ ਦੂਰੋਂ ਦੂਰੋਂ ਬੰਗਲਾ ਸਾਹਿਬ ਆਉਣ ਲੱਗੀਆਂ। ਅਤੇ ਉਸ ਬਾਜ ਨੂੰ ਦੇਖਣ ਵਾਲਿਆਂ ਵਿੱਚੋਂ ਇੱਕ ਅਜਿਹਾ ਵਿਅਕਤੀ ਸੀ ਜਿਸ ਨੇ ਦਰਬਾਰ ਸਾਹਿਬ ਉੱਤੇ ਹੋਏ ਅਟੈਕ ਦਾ ਬਦਲਾ ਲੈਣਾ ਸੀ, ਜਿਸ ਦਾ ਨਾਮ ਸੀ ਭਾਈ ਕਹਿਰ ਸਿੰਘ। ਭਾਈ ਕਹਿਰ ਸਿੰਘ ਸਮਝ ਗਏ ਸਨ ਕਿ ਇਹ ਬਾਜ ਜ਼ਰੂਰ ਕਿਸੇ ਕਾਰਨ ਕਰਕੇ ਇੱਥੇ ਆਇਆ ਹੈ, ਕਿਉਂਕਿ ਪਹਿਲਾਂ ਕਦੇ ਵੀ ਉਹਨਾਂ ਨੇ ਇਸ ਇਲਾਕੇ ਵਿੱਚ ਕੋਈ ਬਾਜ ਨਹੀਂ ਸੀ ਦੇਖਿਆ। ਤੇ ਅਸੀਂ ਪਿਤਾ ਜੀ ਨੂੰ ਪੁੱਛਿਆ ਵੀ ਪਹਿਲਾਂ ਤਾਂ ਕਦੀ ਇਹ ਦੇਖੇ ਨਹੀਂ ਬਾਜ ਵੀ ਏਦਾਂ ਵੀ ਆਇਆ ਹੋ। ਸਾਡੇ ਪਿਤਾ ਜੀ ਕਹਿੰਦੇ ਕੋਈ ਸਾਨੂੰ ਸੂਚਨਾ ਦੇਣ ਆਇਆ ਵੀ ਕੋਈ ਗੁਰੂ ਗੋਬਿੰਦ ਸਿੰਘ ਜੀ ਦੀ ਕੋਈ ਸੂਚਨਾ ਵੀ ਕੋਈ ਦੇਣ ਆਇਆ। ਉਸ ਦਿਨ ਭਾਈ ਕਹਿਰ ਸਿੰਘ ਨੂੰ ਘਰ ਆਉਂਦਿਆਂ ਸ਼ਾਮ ਪੈ ਗਈ ਅਤੇ ਜਦ ਹੀ ਉਹ ਆਪਣੇ ਘਰ ਅੰਦਰ ਪੈਰ ਰੱਖਣ ਲੱਗੇ ਤਾਂ ਉਹਨਾਂ ਦਾ ਭਤੀਜਾ ਉੱਥੋਂ ਲੰਘਦਾ ਹੈ ਅਤੇ ਉਹ ਉਹਨਾਂ ਤੋਂ ਪੁੱਛਣ ਲੱਗਾ ਕਿ ਫੁੱਫੜੀ ਤੁਸੀਂ ਅੱਧੀ ਰਾਤ ਨੂੰ ਕਿੱਧਰੋਂ ਆ ਰਹੇ ਹੋ? ਤੇ ਭਾਈ ਕਹਿਰ ਸਿੰਘ ਨੇ ਸਾਰੀ ਕਹਾਣੀ ਉਹਨਾਂ ਨੂੰ ਦੱਸੀ ਕਿ ਇਸ ਤਰ੍ਹਾਂ ਆਪਾਂ ਇੱਕ ਬਾਜ ਨੂੰ ਦੇ ਕੇ ਆ ਰਹੇ ਹਾਂ। ਉਹ ਕਹਿਣ ਲੱਗਾ ਫੁੱਫੜ ਜੀ ਕਿੱਥੋਂ ਤੁਸੀਂ ਤੇ ਜਲਦੀ ਆ ਜਾਂਦੇ, ਅੱਜ ਕਿਉਂ ਲੇਟ ਆਏ ਹੋ? ਤੇ ਭਾਈ ਆਪਣਾ ਕੇਹਰ ਸਿੰਘ ਕਹਿੰਦਾ ਕਿ ਉੱਥੇ ਬਾਜ ਆਇਆ ਸੀ, ਉਹ ਬਾਜ ਦੇ ਦਰਸ਼ਨ ਕਰ ਰਹੇ ਸੀ, ਦਰਸ਼ਨ ਕਰਦੇ ਰਹੇ ਤੇ ਲੇਟ ਹੋ ਗਏ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆਪਣੇ ਬਾਜ ਰੱਖਦੇ ਸੀ, ਉਹ ਪੰਛੀਆਂ ਦਾ ਰਾਜਾ ਹੈ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਉਹ ਤਾਂ ਉੱਥੇ ਆਣ ਕੇ ਬੈਠਾ ਹੈ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ, ਮੈਂ ਤੁਹਾਡੇ ਅੰਗ ਸੰਗ ਹੈ। ਪਰ ਭਤੀਜੇ ਨੇ ਭਾਈ ਕਹਿਰ ਸਿੰਘ ਦੀ ਗੱਲ ਨੂੰ ਕੱਟਦਿਆਂ ਕਿਹਾ ਕਿ ਇਹ ਇੱਕ ਇਤਫਾਕ ਹੈ, ਇੱਦਾਂ ਵੀ ਕਦੇ ਹੋ ਸਕਦਾ? ਉਹ ਕਹਿੰਦਾ ਫੁੱਫੜ ਜੀ ਇੱਕ ਜਾਨਵਰ ਆ, ਉਹ ਆਣ ਕੇ ਉੱਥੇ ਬੈਠ ਗਿਆ, ਉਹਨੂੰ ਉੱਥੇ ਤੁਸੀਂ ਮੱਥਾ ਟੇਕਦੇ ਰਹੇ, ਇਹਦਾ ਕੀ ਮਤਲਬ ਹੋਇਆ? ਅਤੇ ਇਹ ਗੱਲ ਕਹਿਣ ਵਾਲਾ ਕੋਈ ਹੋਰ ਨਹੀਂ, ਖੁਦ ਭਾਈ ਬੇਅੰਤ ਸਿੰਘ ਸਨ। ਭਾਈ ਕਹਿਰ ਸਿੰਘ ਦੀ ਅਕਸਰ ਭਾਈ ਬੇਅੰਤ ਸਿੰਘ ਨਾਲ ਗੱਲਬਾਤ ਹੁੰਦੀ ਰਹਿੰਦੀ ਅਤੇ ਉਹ ਬੇਅੰਤ ਸਿੰਘ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਕਿ ਇਹ ਬਾਜ ਕੋਈ ਸੁਨੇਹਾ ਲੈ ਕੇ ਆਇਆ ਹੈ, ਪਰ ਉਹ ਨਾ ਸਮਝਦੇ। ਇਸੇ ਦੌਰਾਨ ਲੋਕਾਂ ਨੇ ਬੰਗਲਾ ਸਾਹਿਬ ਤੋਂ ਇਲਾਵਾ ਕਈ ਹੋਰ ਥਾਵਾਂ ਤੇ ਵੀ ਬਾਜ ਨੂੰ ਦੇਖਿਆ। ਉੱਥੇ ਗੱਲਾਂ ਕਰਦੇ ਸੀ ਵੀ ਗੁਰਦੁਆਰਾ ਰਕਾਬਗੰਜ ਸਾਹਿਬ ਵੀ ਬਾਜ ਆਇਆ, ਗੁਰਦੁਆਰਾ ਨਾਨਕ ਪਿਆਓ ਵੀ ਬਾਜ ਆਇਆ, ਇੱਕ ਮਾਨਸਰ
ਸਰੋਵਰ ਗਾਰਡਨ, ਉੱਥੇ ਵੀ ਬਹੁਤ ਬਜ਼ੁਰਗ ਬਾਜ਼ ਆਇਆ ਹੋਇਆ ਸੀ, ਤੇ ਆਪਣਾ ਗੁਰਦੁਆਰਾ ਮੋਤੀ ਬਾਗ ਵੀ ਇੱਕ ਬਾਜ਼ ਆਇਆ ਸੀ, ਉਹ ਮੈਂ ਵੀ ਉੱਥੇ ਦਰਸ਼ਨ ਕੀਤੇ। ਫਿਰ ਡਿਊਟੀ ਦਿੰਦੇ ਇੱਕ ਦਿਨ ਭਾਈ ਬੇਅੰਤ ਸਿੰਘ ਨੇ ਵੀ ਉਹ ਬਾਜ਼ ਇੰਦਰਾ ਗਾਂਧੀ ਦੀ ਕੋਠੀ ਤੇ ਉੱਡਦਾ ਦੇਖਿਆ। ਫਿਰ ਉਹਨਾਂ ਨੇ ਇਹ ਗੱਲ ਭਾਈ ਕਹਿਰ ਸਿੰਘ ਨਾਲ ਸਾਂਝੀ ਵੀ ਕੀਤੀ। ਉਹਨੇ ਕਿਹਾ, ਫੁੱਫੜ ਜੀ ਮੈਂ ਇੰਦਰਾ ਗਾਂਧੀ ਦੀ ਕੋਠੀ ਤੇ ਵੀ ਬਾਜ਼ ਆਇਆ ਵੇਖ, ਤੇ ਭਾਈ ਕੀਰ ਸਿੰਘ ਇੱਕਦਮ ਉਹਨੂੰ ਕਹਿੰਦਾ, ਉਹ ਤੁਹਾਨੂੰ ਸੁਨੇਹਾ ਹੀ ਤੇ ਦੇਣ ਆਇਆ ਵੀ ਇਹਨੇ ਇੰਨਾ ਪਾਪ ਕੀਤਾ, ਇਹਨੂੰ ਕਿਉਂ ਨਹੀਂ ਮਾਰਦੇ। ਭਾਈ ਬੇਅੰਤ ਸਿੰਘ ਮਨ ਅੰਦਰ ਬਾਜ਼ ਵਾਲੀ ਗੱਲ ਕਿਤੇ ਨਾ ਕਿਤੇ ਮੰਨਣ ਨੂੰ ਤਿਆਰ ਹੋ ਗਏ, ਪਰ ਹਜੇ ਵੀ ਉਹਨਾਂ ਦੇ ਮਨ ਅੰਦਰ ਕਿਤੇ ਨਾ ਕਿਤੇ ਸ਼ੰਕਾ ਸੀ। ਅਤੇ ਉਹੀ ਬਾਜ਼ ਇੱਕ ਵਾਰ ਫਿਰ ਇੰਦਰਾ ਗਾਂਧੀ ਦੀ ਕੋਠੀ ਤੇ ਆਇਆ। ਬਾਜ਼ ਵੱਲ ਵੇਖ ਭਾਈ ਬੇਅੰਤ ਸਿੰਘ ਦੇ ਮਨ ਅੰਦਰ ਭਾਈ ਕਹਿਰ ਸਿੰਘ ਦੀਆਂ ਕਈਆਂ ਉਹ ਸਾਰੀਆਂ ਗੱਲਾਂ ਰਿਪੀਟ ਹੋਣ ਲੱਗੀਆਂ ਕਿ ਇਹ ਬਾਜ਼ ਕੋਈ ਨਾ ਕੋਈ ਸੁਨੇਹਾ ਲੈ ਕੇ ਆਇਆ ਹੈ, ਜਿਸ ਮਗਰੋਂ ਭਾਈ ਬੇਅੰਤ ਸਿੰਘ ਨੇ ਮਨ ਅੰਦਰ ਸੋਚਿਆ ਕਿ ਮੈਂ ਇਹ ਗੱਲ ਤਾਂ ਮੰਨਾਂਗਾ ਜੇ ਬਾਜ਼ ਮੇਰੀ ਬਾਂਹ ਤੇ ਆ ਕੇ ਬੈਠੇ। ਅਤੇ ਫਿਰ ਉਹੀ ਹੋਇਆ, ਬਾਜ਼ ਇੰਦਰਾ ਗਾਂਧੀ ਦੀ ਕੋਠੀ ਤੇ ਫਿਰ ਆਇਆ, ਕਰੀਬ 11 ਵਜੇ ਦਾ ਟਾਈਮ ਸੀ। ਭਾਈ ਬੇਅੰਤ ਸਿੰਘ ਦੇ ਦਿਮਾਗ ਵਿੱਚ ਉਹ ਰਿਪੀਟ ਹੋਈਆਂ ਗੱਲਾਂ ਜਿਹੜੀਆਂ ਕੀਰ ਸਿੰਘ ਕਹਿ ਰਿਹਾ ਸੀ, ਉਹ ਰਿਪੀਟ ਹੋਈਆਂ ਵੀ ਉਹ ਕਹਿੰਦਾ ਸੀ ਵੀ ਉਹ ਤੁਹਾਨੂੰ ਸੁਨੇਹਾ ਦੇਣ ਆਇਆ। ਉਹਨੇ ਆਪਣੇ ਮਨ 'ਚ ਇੱਕ ਸੰਕਲਪ ਕੀਤਾ ਵੀ ਜੇਕਰ ਮੇਰੇ ਹੱਥ 'ਤੇ ਬਵੇਂ ਮੰਨੂਗਾ ਤਾਂ ਉਹ ਬਾਜ਼ ਜਿਹੜਾ ਸੀ ਉਹ ਇਸ ਤਰ੍ਹਾਂ ਉੱਡਿਆ ਘੁੰਮਿਆ, ਭਾਈ ਬੇਅੰਤ ਸਿੰਘ ਨੇ ਗਾਰਡ ਵੇਖ ਰਹੀ ਸੀ ਹੱਥ ਉੱਪਰ ਕੀਤਾ, ਉਹਦੇ ਹੱਥ 'ਤੇ ਬੈਠ ਗਿਆ। ਬਸ ਸਮਝ ਲਓ ਇੰਦਰਾ ਗਾਂਧੀ ਦੀ ਮੌਤ ਦੇ ਬਰੰਟ ਮਹਾਰਾਜ ਉੱਥੇ ਜਾਣ ਕੇ ਪਰਮਾਤਮਾ ਜਾਰੀ ਕਰ ਗਿਆ। ਇਹ ਬਾਜ਼ ਵਾਲੀ ਘਟਨਾ ਤੋਂ ਬਾਅਦ ਭਾਈ ਬੇਅੰਤ ਸਿੰਘ ਨੇ ਪੱਕਾ ਮਨ ਬਣਾ ਲਿਆ ਕਿ ਮੈਂ ਹੁਣ ਦਰਬਾਰ ਸਾਹਿਬ ਦੀ ਬੇਅਦਬੀ ਅਤੇ ਅਕਾਲ ਤਖ਼ਤ ਦਾ ਬਦਲਾ ਲੈਣਾ ਇੰਦਰਾ ਗਾਂਧੀ ਦਾ ਕਤਲ ਕਰਕੇ। ਇਹ ਸਾਰੀਆਂ ਗੱਲਾਂ ਉਹਨਾਂ ਨੇ ਭਾਈ ਕਹਿਰ ਸਿੰਘ ਨਾਲ ਸਾਂਝੀਆਂ ਕੀਤੀਆਂ, ਜਿਸ ਤੋਂ ਬਾਅਦ ਇੰਦਰਾ ਗਾਂਧੀ ਨੂੰ ਮਾਰਨ ਦਾ ਪਲਾਨ ਬਣਨਾ ਸ਼ੁਰੂ ਹੋ ਗਿਆ। ਪਰ ਭਾਈ ਕਹਿਰ ਸਿੰਘ ਦੇ ਮਨ ਅੰਦਰ ਇੰਦਰਾ ਗਾਂਧੀ ਦੇ ਪ੍ਰਤੀ ਇੰਨੀ ਈਰਖਾ ਕਿਉਂ ਪੈਦਾ ਹੋਈ? ਭਾਈ ਕਹਿਰ ਸਿੰਘ ਵਿੱਚ ਇਹ ਬਦਲਾ ਲੈਣ ਦੀ ਅੱਗ ਉਦੋਂ ਲੱਗੀ ਜਦ ਉਹਨਾਂ ਨੂੰ ਪੰਜਾਬ ਵਿੱਚ ਹੋਏ ਓਪਰੇਸ਼ਨ ਬਲੂ ਸਟਾਰ ਦਾ ਪਤਾ ਲੱਗਿਆ। ਇਸ ਹਾਦਸੇ ਨੇ ਸਿੱਖਾਂ ਦੇ ਦਿਲ ਵਿੱਚ ਕਦੇ ਨਾ ਭਰਨ ਵਾਲੀ ਇੱਕ ਡੂੰਘੀ ਸੱਟ ਮਾਰੀ ਅਤੇ ਉਹਨਾਂ ਸੱਟ ਖਾਣ ਵਾਲਿਆਂ ਵਿੱਚੋਂ ਇੱਕ ਸਨ ਭਾਈ ਕਹਿਰ ਸਿੰਘ। ਇਹ ਜ਼ਖਮ ਹਰ ਸਿੱਖ ਦੇ ਸਰੀਰ ਤੇ ਨਹੀਂ, ਇੱਥੇ ਹੋਏ ਨੇ ਬੇਅੰਤ, ਇੱਥੇ ਇੱਥੇ। ਪਲਾਨ ਬਣਾਉਣ ਦੌਰਾਨ ਭਾਈ ਕਹਿਰ ਸਿੰਘ ਨੇ ਬੇਅੰਤ ਸਿੰਘ ਨੂੰ ਕਿਹਾ ਕਿ ਇਹ ਕੰਮ ਇਕੱਲਾ ਬੰਦਾ ਨਹੀਂ ਕਰ ਸਕਦਾ, ਸਾਨੂੰ ਆਪਣੇ ਨਾਲ ਇੱਕ ਹੋਰ ਸਾਥੀ ਜੋੜਨਾ ਪਵੇਗਾ। ਜਿਸ ਤੋਂ ਬਾਅਦ ਉਹਨਾਂ ਨੇ ਕਈ ਬੰਦਿਆਂ ਨਾਲ ਗੱਲਬਾਤ ਕੀਤੀ, ਜਿਸ ਦੌਰਾਨ ਇੱਕ ਬੰਦੇ ਨੇ ਤਾਂ ਪੈਸੇ ਵੀ ਮੰਗੇ। ਆਪਣੇ ਸਾਥੀ ਦੀ ਭਾਲ ਕਰਦਿਆਂ ਕਰਦਿਆਂ ਉਹਨਾਂ ਦੀ ਮੁਲਾਕਾਤ ਇੱਕ 22-23 ਸਾਲ ਦੇ ਨੌਜਵਾਨ ਨਾਲ ਹੋਈ ਜੋ ਕਿ ਇਹ ਕੰਮ ਕਰਨ ਨੂੰ ਝੱਟ ਹੀ ਮੰਨ ਗਿਆ, ਅਤੇ ਇਹ ਨੌਜਵਾਨ ਸੀ ਭਾਈ ਸਤਵੰਤ ਸਿੰਘ। ਕੌਮ ਤੋਂ ਜਾਣ ਵਾਰਨ ਦੀ ਰੁੱਤ ਕਦੇ ਕਦੇ ਹੀ ਆਉਂਦੀ ਹੈ। ਭਾਈ ਕਹਿਰ ਸਿੰਘ ਨੇ ਆਪਣਾ ਇੰਦਰਾ ਗਾਂਧੀ ਨੂੰ ਮਾਰਨ ਦਾ ਪਲਾਨ ਸ਼ੁਰੂ ਕਰਨ ਤੋਂ ਪਹਿਲਾਂ ਭਾਈ ਸਤਵੰਤ ਅਤੇ ਭਾਈ ਬੇਅੰਤ ਨੂੰ ਗੁਰਸਿੱਖ ਬਣਨ ਨੂੰ ਕਿਹਾ, ਜਿਸ ਦੌਰਾਨ ਉਹਨਾਂ ਨੇ 14 ਅਕਤੂਬਰ 1986 ਨੂੰ ਅੰਮ੍ਰਿਤ ਛਕਿਆ। ਅਕਾਲ ਤਖ਼ਤ 'ਤੇ ਹਮਲਾ ਹੋਣ ਦੇ 149 ਦਿਨ ਬਾਅਦ 31 ਅਕਤੂਬਰ 1984, ਸਮਾਂ ਤਕਰੀਬਨ 9:20, ਇੰਦਰਾ ਗਾਂਧੀ ਇੱਕ ਇੰਟਰਵਿਊ ਦੇਣ ਲਈ ਆਪਣੀ ਕੋਠੀ 'ਚੋਂ ਤਿਆਰ ਹੋ ਬਾਹਰ ਆਉਂਦੀ ਹੈ, ਅਤੇ ਕੁਦਰਤੀ ਤੌਰ 'ਤੇ ਇੰਦਰਾ ਗਾਂਧੀ ਨੇ ਉਸ ਦਿਨ ਆਪਣੀ ਬੁਲਟ ਪਰੂਫ ਜੈਕਟ ਵੀ ਨਹੀਂ ਸੀ ਪਾਈ। ਕੋਠੀ 'ਚੋਂ ਨਿਕਲ ਇੰਦਰਾ ਆਪਣੇ ਗਾਰਡਨ ਵੱਲ ਵਧਣ ਲੱਗੀ, ਜਿੱਥੇ ਕਾਂਸਟੇਬਲ ਸਤਵੰਤ ਸਿੰਘ ਅਤੇ ਸਬ ਇੰਸਪੈਕਟਰ ਬੇਅੰਤ ਸਿੰਘ ਦੀ ਡਿਊਟੀ ਲੱਗੀ ਹੋਈ ਸੀ। ਅਤੇ ਜਿਵੇਂ ਹੀ ਇੰਦਰਾ ਗਾਂਧੀ ਬੇਅੰਤ ਸਿੰਘ ਦੇ ਸਾਹਮਣੇ ਆਈ ਤਾਂ ਬੇਅੰਤ ਸਿੰਘ ਨੇ ਸਤਵੰਤ ਸਿੰਘ ਵੱਲ ਇਸ਼ਾਰਾ ਕਰ ਇੰਦਰਾ ਗਾਂਧੀ 'ਤੇ ਗੋਲੀਆਂ ਦੀ ਬਿਸ਼ਾਰ ਕਰ ਦਿੱਤੀ। ਤਕਰੀਬਨ 33 ਗੋਲੀਆਂ ਚਲਾਈਆਂ ਗਈਆਂ, 3 ਬੇਅੰਤ ਸਿੰਘ ਵੱਲੋਂ ਅਤੇ 30 ਸਤਵੰਤ ਸਿੰਘ ਵੱਲੋਂ, ਜਿਨ੍ਹਾਂ ਵਿੱਚੋਂ 30 ਗੋਲੀਆਂ ਇੰਦਰਾ ਨੂੰ ਲੱਗੀਆਂ। ਅਤੇ ਉਸ ਤੋਂ ਬਾਅਦ ਜੋ ਕਤਲੇਆਮ ਹੋਇਆ ਉਹ ਨਾ ਭੁੱਲਣ ਯੋਗ ਹੈ। ਸਿੱਖਾਂ ਦਾ ਇੰਨਾ ਕਤਲੇਆਮ ਹੋਣ ਦੇ ਬਾਅਦ ਰਾਜੀਵ ਗਾਂਧੀ ਦਾ ਇੱਕ ਬਿਆਨ ਹੁੰਦਾ ਹੈ। ਇਸ ਬਿਆਨ ਨੇ ਇੱਕ ਤਰ੍ਹਾਂ ਨਾਲ ਸਪਸ਼ਟ ਕਰ ਦਿੱਤਾ ਕਿ ਇਹ ਸਾਰਾ ਕਤਲੇਆਮ ਸਰਕਾਰ ਵੱਲੋਂ ਕਰਾਇਆ ਗਿਆ ਅਤੇ ਇਸ ਦੇ ਇਨਸਾਫ ਦੀ ਕੋਈ ਉਮੀਦ ਨਾ ਰੱਖੀ ਜਾਵੇ। ਭਾਈ ਬੇਅੰਤ ਸਿੰਘ ਨੂੰ ਤਾਂ 31 ਅਕਤੂਬਰ ਨੂੰ ਹੀ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਪਰ ਭਾਈ ਸਤਵੰਤ
ਅਤੇ ਭਾਈ ਕੇਹਰ ਸਿੰਘ ਨੂੰ ਤਕਰੀਬਨ 9 ਸਾਲ ਕੇਸ ਚੱਲਣ ਤੋਂ ਬਾਅਦ ਫਾਂਸੀ ਦੀ ਸਜ਼ਾ ਸੁਣਾਈ ਗਈ, ਜਿਸ ਦੌਰਾਨ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦਾ ਸੰਸਕਾਰ ਤੱਕ ਨਹੀਂ ਕਰਨ ਦਿੱਤਾ ਗਿਆ। ਅਸੀਂ ਸੋਚਿਆ ਸ਼ਾਇਦ ਸਾਨੂੰ ਚਲੋ ਉਹਨਾਂ ਦੀ ਸਰੀਰ ਦੇ ਦੇਣਗੇ, ਪਰ ਸਾਨੂੰ ਉਹ ਵੀ ਨਹੀਂ ਉਹਨਾਂ ਨੇ ਦਿੱਤੇ ਅਤੇ ਅਸੀਂ ਫਿਰ ਗੁਰਦੁਆਰਾ ਮੋਤੀ ਬਾਗ ਆ ਗਏ। ਸਤਵੰਤ ਸਿੰਘ ਦੀ ਸ਼ਹੀਦੀ ਤੋਂ ਪਹਿਲਾਂ ਉਹਨਾਂ ਦਾ ਹਜੇ ਵਿਆਹ ਨਹੀਂ ਸੀ ਹੋਇਆ, ਪਰ ਬੇਅੰਤ ਸਿੰਘ ਅਤੇ ਕੈਰ ਸਿੰਘ ਦੇ ਪਰਿਵਾਰ ਅਤੇ ਬੱਚਿਆਂ ਨੇ ਇੰਦਰਾ ਦੀ ਹੱਤਿਆ ਦੇ ਬਦਲੇ ਬਹੁਤ ਤਸ਼ੱਦਤ ਝੱਲਿਆ। ਬੇਅੰਤ ਸਿੰਘ ਦੀ ਪਤਨੀ ਬੀਬੀ ਬਿਮਲ ਕੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਅਤੇ ਇੰਟੈਰੋਗੇਸ਼ਨ ਸੈਂਟਰ ਲਿਜਾ ਤਕਰੀਬਨ 2 ਹਫ਼ਤੇ ਇੰਟੈਰੋਗੇਟ ਕੀਤਾ ਗਿਆ। 14 ਦਿਨ ਦੀ ਇਲੀਗਲ ਕਸਟਡੀ ਚ ਰੱਖਿਆ ਗਿਆ, ਕਿਉਂਕਿ ਸਾਡੀ ਮਾਤਾ ਨੂੰ ਚਾਰਜ ਨਹੀਂ ਕੀਤਾ ਗਿਆ। ਪੁਲਿਸ ਨੇ ਬੀਬੀ ਬਿਮਲ ਕੌਰ ਨੂੰ ਨਾ ਹੁੰਦਿਆਂ ਵੀ ਧੱਕੇ ਨਾਲ ਇੰਦਰਾ ਦੀ ਮੌਤ ਨਾਲ ਜੋੜਨ ਦਾ ਯਤਨ ਕੀਤਾ ਅਤੇ ਉਹਨਾਂ ਦੇ 3 ਬੱਚਿਆਂ ਨੂੰ ਉਹਨਾਂ ਸਾਹਮਣੇ ਕਤਲ ਕਰਨ ਦੀ ਧਮਕੀ ਵੀ ਦਿੱਤੀ, ਪਰ ਉਹਨਾਂ ਦੇ ਹੱਥ ਕੁਝ ਨਾ ਲੱਗਿਆ ਕਿਉਂਕਿ ਭਾਈ ਬੇਅੰਤ ਸਿੰਘ ਨੇ ਇੰਦਰਾ ਨੂੰ ਮਾਰਨ ਬਾਰੇ ਕਦੇ ਕੋਈ ਗੱਲ ਬੀਬੀ ਬਿਮਲ ਕੌਰ ਨਾਲ ਸਾਂਝੀ ਨਹੀਂ ਸੀ ਕੀਤੀ। ਇਸ ਤੋਂ ਬਾਅਦ ਬੀਬੀ ਬਿਮਲ ਕੌਰ ਆਪਣੇ 3 ਬੱਚਿਆਂ ਨਾਲ ਪੰਥ ਦੀ ਸੇਵਾ ਵਿੱਚ ਜੁਟ ਗਏ। ਸਮਾਂ ਬੀਤਦਾ ਹੈ ਅਤੇ ਫਿਰ ਬੀਬੀ ਬਿਮਲ ਕੌਰ ਖਾਲਸਾ ਨੇ ਚੋਣਾਂ ਵਿੱਚ ਖੜ੍ਹੇ ਹੋਣ ਦੀ ਸੋਚੀ ਤਾਂ ਜੋ ਉਹ ਸਿੱਖ ਨੌਜਵਾਨਾਂ 'ਤੇ ਹੋ ਰਹੇ ਅੱਤਿਆਚਾਰ ਖਿਲਾਫ਼ ਆਵਾਜ਼ ਬੁਲੰਦ ਕਰ ਸਕਣ। 31 ਜਨਵਰੀ 1990 ਦੇ ਆਸਪਾਸ ਉਹ ਦਿੱਲੀ ਵਿੱਚ MP ਦੀ ਸੀਟ ਤੋਂ ਜਿੱਤ ਪ੍ਰਾਪਤ ਕਰਦੇ ਹਨ, ਜਿਸ ਤੋਂ ਬਾਅਦ ਉਹ ਬੇਕਸੂਰ ਜੇਲ੍ਹਾਂ ਵਿੱਚ ਬੰਦ ਨੌਜਵਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨ ਲੱਗੇ। ਸੰਘਰਸ਼ ਚੱਲ ਰਿਹਾ ਸੀ, ਹੈ ਨਾ, ਉਹ ਆਪਣਾ ਪੂਰਾ ਰੋਲ ਨਿਭਾ ਰਹੇ ਸੀਗੇ, ਹੈ ਨਾ, ਜਿਹੜੇ ਨੌਜਵਾਨਾਂ ਨੂੰ ਝੂਠੇ ਮੁਕਾਬਲੇ ਹੋਏ ਆ, ਉਹਨਾਂ ਨੂੰ ਜੇਲ੍ਹਾਂ 'ਚ ਰੱਖਿਆ ਹੋਇਆ ਸੀ ਅਤੇ ਸਾਡੇ ਮਾਤਾ ਜੀ ਹਰੇਕ ਨੂੰ ਮਿਲਦੇ ਸੀ, ਇੱਥੋਂ ਤੱਕ ਕਿ ਜਦੋਂ ਸਾਡੇ ਮਾਤਾ ਜੀ 1991 'ਚ ਬਾਹਰ ਗਏ, ਰਣਜੀਤ ਸਿੰਘ ਕੁੱਕੀ ਨੂੰ ਵੀ ਮਿਲ ਕੇ ਆਏ ਨੇ ਅਮਰੀਕਾ ਦੀ ਜੇਲ੍ਹ 'ਚ, ਅਤੇ ਉਹ ਬਸ ਨੌਜਵਾਨਾਂ ਦੀ ਆਵਾਜ਼ ਉਠਾਉਂਦੇ ਸੀ ਅਤੇ ਇਹੀ ਸਰਕਾਰ ਨੂੰ ਚੁਭਦਾ ਸੀ ਅਤੇ ਉਹਨਾਂ ਨੇ ਨਾਲ ਨਾਲ ਸਿਸਟਮ ਖਿਲਾਫ਼ ਵੀ ਆਵਾਜ਼ ਚੱਕੀ। ਪਾਰਲੀਮੈਂਟ 'ਚ ਵੀ ਕਹਿਤਾ ਸੀ ਕਿ ਰਾਜੀਵ ਗਾਂਧੀ ਨੂੰ ਫਾਂਸੀ ਲਾ ਦਿੱਤੀ ਜਾਵੇ, ਕਿਉਂਕਿ ਹੀ ਇਜ਼ ਦਾ ਮੇਨ ਕਲਪ੍ਰੇਟ ਜਿਹੜਾ ਪੰਜਾਬ ਵਿੱਚ ਨੌਜਵਾਨਾਂ ਮੁਕਾਬਲੇ ਬਣਾ ਰਿਹਾ। ਪਰ ਸਿਸਟਮ ਆਪਣੇ ਏਜੰਡੇ ਦੇ ਵਿੱਚ ਬੀਬੀ ਬਿਮਲ ਕੌਰ ਖਾਲਸਾ ਨੂੰ ਇੱਕ ਰੋੜਾ ਬਣਦਾ ਦੇਖ ਬਹੁਤਾ ਖੁਸ਼ ਨਹੀਂ ਸੀ ਅਤੇ ਸਿਸਟਮ ਨਾਲ ਲੜਨ ਵਾਲਿਆਂ ਦਾ ਕੀ ਹਸ਼ਰ ਹੁੰਦਾ ਹੈ ਇਹ ਕਿਸੇ ਤੋਂ ਲੁਕਿਆ ਨਹੀਂ, ਭਾਵੇਂ ਉਹ ਦੀਪ ਸਿੱਧੂ ਹੋਵੇ, ਸਿੱਧੂ ਮੂਸੇਵਾਲਾ ਹੋਵੇ ਜਾਂ ਕੋਈ ਮੌਕੇ ਦਾ MP ਹੀ ਨਾ ਹੋਵੇ ਜਿਵੇਂ ਬੀਬੀ ਬਿਮਲ ਕੌਰ ਸਨ। ਫਿਰ 2 ਸਤੰਬਰ 1991 ਨੂੰ ਬੀਬੀ ਬਿਮਲ ਕੌਰ ਖਾਲਸਾ ਦੀ ਇੱਕ ਰਹੱਸਮਈ ਤਰੀਕੇ ਨਾਲ ਘਰ ਵਿੱਚ ਹੀ ਮੌਤ ਹੋ ਜਾਂਦੀ ਹੈ। ਜਦ ਸਵਾਲ ਪੁੱਛੇ ਗਏ ਕਿ ਮੌਤ ਕਿਵੇਂ ਹੋਈ ਤਾਂ ਪੁਲਿਸ ਨੇ ਕਈ ਕਹਾਣੀਆਂ ਬਣਾਈਆਂ ਕਿ ਉਹਨਾਂ ਨੂੰ ਕਰੰਟ ਲੱਗਿਆ ਹੈ, ਉਹਨਾਂ ਨੇ ਸਾਇਨਾਈਟ ਖਾ ਲਿਆ ਅਤੇ ਹੋਰ ਬਥੇਰਾ ਕੁਛ। ਪਹਿਲਾਂ ਉਹਨਾਂ ਨੇ ਗੱਲ ਲੜਾਈ ਕਿ ਸਾਇਨਾਈਟ ਖਾ ਲਿਆ ਅਤੇ ਸਾਇਨਾਈਟ ਦੀ ਕਹਾਣੀ ਤਾਂ ਹੀ ਚੱਲੀ, ਉਹ ਕਹਿੰਦੇ 3 ਛੋਟੇ ਬੱਚੇ ਸਾਇਨਾਈਟ ਕਿੱਥੋਂ ਖਾ ਸਕਦੀ ਹੈ। ਫਿਰ ਇਹਨਾਂ ਨੇ ਕਹਾਣੀ ਬਣਾਤੀ ਜੀ ਕਰੰਟ ਲੱਗ ਗਿਆ, ਫਿਰ ਕਹਾਣੀ ਬਣਾਤੀ ਜੀ ਸਿਰ ਦੀ ਨਾੜੀ ਪਾਟ ਗਈ, ਜੋ ਪੋਸਟਮਾਰਟਮ ਨਹੀਂ ਹੋਇਆ, ਤੁਸੀਂ ਕਿਵੇਂ ਕਹਿ ਸਕਦੇ? ਇੱਦਾਂ ਦੀ ਮੌਤ ਤੋਂ ਬਾਅਦ ਪੋਸਟਮਾਰਟਮ ਜ਼ਰੂਰ ਕੀਤਾ ਜਾਂਦਾ ਹੈ, ਪਰ ਬੀਬੀ ਬਿਮਲ ਕੌਰ ਦੇ ਕੇਸ ਵਿੱਚ ਉਹਨਾਂ ਦਾ ਪੋਸਟਮਾਰਟਮ ਨਹੀਂ ਕਰਨ ਦਿੱਤਾ ਗਿਆ, ਜਿਸ ਨਾਲ ਤਾਂ ਇਹੀ ਸਾਬਤ ਹੁੰਦਾ ਹੈ ਕਿ ਇਸ ਪਿੱਛੇ ਵੀ ਕੋਈ ਡੂੰਘੀ ਸਾਜ਼ਿਸ਼ ਸੀ ਅਤੇ ਅੱਜ ਤੱਕ ਇਸ ਦਾ ਕੋਈ ਪਤਾ ਨਹੀਂ ਲੱਗਿਆ। ਕੌਮ ਲਈ ਪਰਿਵਾਰ ਦੇ 2 ਮੈਂਬਰਾਂ ਨੇ ਇੰਨੀ ਵੱਡੀ ਕੁਰਬਾਨੀ ਦਿੱਤੀ ਹੋਵੇ ਬਿਨਾਂ ਇਹ ਸੋਚੇ ਕਿ ਉਹਨਾਂ ਦੇ ਬੱਚਿਆਂ ਦਾ ਕੀ ਬਣੇਗਾ। ਕੋਈ ਆਮ ਬੰਦਾ ਇਹੀ ਸੋਚੇਗਾ ਕਿ ਇੰਨੀ ਵੱਡੀ ਸ਼ਹਾਦਤ ਦੇ ਬਦਲੇ ਸਿੱਖ ਕੌਮ ਨੇ ਉਹਨਾਂ ਦੇ ਪਰਿਵਾਰ ਅਤੇ ਬੱਚਿਆਂ ਦੀ ਜ਼ਰੂਰ ਦੇਖਭਾਲ ਕੀਤੀ ਹੋਵੇਗੀ, ਪਰ ਹੋਇਆ ਕੁਝ ਇਸ ਦੇ ਉਲਟ ਹੀ। ਪਿਓ ਤਾਂ 1984 ਵਿੱਚ ਹੀ ਬੱਚਿਆਂ ਤੋਂ ਦੂਰ ਹੋ ਗਿਆ ਅਤੇ ਜਦ ਮਾਤਾ ਦਾ ਸਿਰ ਤੋਂ ਸਾਇਆ ਹਟਿਆ ਤਾਂ ਉਹ ਇੱਕ ਤਰ੍ਹਾਂ ਨਾਲ ਵਾਰਸ ਹੀ ਹੋ ਗਏ। 91 'ਚ ਮਦਰ ਹੋ ਗਏ, ਜਦੋਂ ਮਦਰ ਹੋਏ ਆ ਫਿਰ ਤਾਂ ਬਹੁਤ ਬੁਰਾ ਹਾਲ ਹੋਇਆ ਸਾਡਾ। ਫਿਰ ਤਾਂ ਸਾਨੂੰ ਲਵਾਰੇ ਸ਼ਬਦ ਇੱਕ ਕਿਸਮ ਦਾ ਲਵਾਰੇ ਛੱਡਿਆ ਸੀ, ਹੋਸਟਲਾਂ 'ਚ ਪੜ੍ਹੇ, ਠੀਕ ਹੈ ਜੀ, ਟਕਸਾਲ ਹੋਵੇ ਨਾ ਹੋਵੇ, ਜਿਹੜੀ ਮਰਜ਼ੀ ਜਥੇਬੰਦੀ ਹੋਵੇ, ਮਾਨ ਹੋਵੇ, ਬਿੱਟੂ ਹੋਵੇ, ਜਿਹੜੀ ਮਰਜ਼ੀ ਜਿਹਦਾ ਮਰਜ਼ੀ, ਕੋਈ ਕਿਸੇ ਜ਼ਿੰਮੇਵਾਰੀ ਨਹੀਂ ਲਈ। ਫਿਰ ਅਸੀਂ ਨਸ਼ਿਆਂ 'ਚ ਪੈ ਗਏ। ਜਦ ਕੋਈ ਉਹਨਾਂ ਦੀ ਬਾਂਹ ਫੜਨ ਵਾਲਾ ਨਾ ਰਿਹਾ
ਤਾਂ ਬੱਚੇ ਗਲਤ ਸੰਗਤ ਵਿੱਚ ਪੈ ਨਸ਼ੇ ਵੀ ਕਰਨ ਲੱਗੇ। ਚਲੋ ਉਹ ਵੀ ਮੰਨਦੇ ਆ, ਸਾਡੇ ਕੋਲ ਤਾਂ ਵੀ ਕੋਈ ਨਹੀਂ ਆਇਆ ਕਿ ਮੁੰਡੇ ਨਸ਼ੇ ਤੇ ਲੱਗ ਗਏ, ਇਹਨਾਂ ਨੂੰ ਨਸ਼ਿਆਂ ਤੋਂ ਵੀ ਕਢਾ ਦਈਏ ਯਾਰ, ਇਹਨਾਂ ਨੂੰ ਪੁੱਛੀਏ ਤੁਹਾਡੀ ਕੀ ਪ੍ਰੋਬਲਮ ਹੈ, ਨਸ਼ਾ ਛੱਡੋ ਤੁਹਾਡਾ ਰਸ। ਅਤੇ ਇਹੋ ਕੁਝ ਕਹਿਰ ਸਿੰਘ ਦੇ ਪਰਿਵਾਰ ਨਾਲ ਵੀ ਹੋਇਆ, ਉਹਨਾਂ ਦੇ ਪਰਿਵਾਰ ਨੇ ਵੀ ਆਪਣਾ ਜੀਵਨ ਗਰੀਬੀ ਵਿੱਚ ਕੱਟਿਆ। ਔਰ ਕਈ ਵਾਰ ਕਈ ਹਿੰਦੂ ਭਰਾ ਸਾਡੇ ਐਸੇ ਵੀ ਕਹਿੰਦੇ ਸੀ ਵੀ ਉਹਨਾਂ ਨੂੰ ਕਹਿੰਦੇ ਵੀ ਸਾਡੇ ਪਰਿਵਾਰ ਨੂੰ ਦੇਖ ਕੇ ਜਿੰਨਾ ਅਸੀਂ ਗਰੀਬੀ ਦੀ ਹਾਲਤ ਕੱਟੀ ਹੈ, ਉਹ ਕਹਿੰਦੇ ਆ ਵੀ ਤੁਹਾਡੇ ਪਿਤਾ ਜੀ ਨੇ ਇੰਨੀ ਬੜੀ ਸ਼ਹਾਦਤ ਦਿੱਤੀ, ਇੰਨਾ ਬੜਾ ਕਾਰਨਾਮਾ ਕੀਤਾ, ਵੀ ਤੁਹਾਨੂੰ ਕੋਈ ਪੁੱਛਣ ਨਹੀਂ ਆਇਆ। ਵੀਡੀਓ ਕਿਵੇਂ ਦੀ ਲੱਗੀ ਆਪਣੇ ਵਿਚਾਰ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ, ਅਤੇ ਮੇਰੀ ਸਪੋਰਟ ਕਰਨ ਲਈ www.justmalhar.com ਤੇ ਜਾ ਤੁਸੀਂ ਇੱਕ ਵਾਰ ਟੀ ਸ਼ਰਟਸ ਜ਼ਰੂਰ ਚੈੱਕ ਕਰਨਾ, ਅਤੇ ਇਹ ਸਾਰੇ ਡਿਜ਼ਾਈਨ ਕਸਟਮ ਮੇਡ ਸਨ ਸਿੱਧੂ ਮੂਸੇਵਾਲੇ ਦੇ ਫੈਨਸ ਲਈ। ਇਸ ਨਾਲ ਮੈਨੂੰ ਹੋਰ ਵੀਡੀਓਜ਼ ਬਣਾਉਣ ਵਿੱਚ ਹੌਸਲਾ ਮਿਲੇਗਾ। ਅਤੇ ਜੇਕਰ ਤੁਸੀਂ ਟੀ ਸ਼ਰਟਸ ਖਰੀਦ ਕੇ ਨਹੀਂ ਸਪੋਰਟ ਕਰ ਸਕਦੇ ਤਾਂ ਤੁਸੀਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰਕੇ ਵੀ ਮੇਰੀ ਸਪੋਰਟ ਕਰ ਸਕਦੇ ਹੋ। ਧੰਨਵਾਦ।